ਸਟਾਰਟ ਬਾਈ ਸਤਿ ਸ੍ਰੀ ਅਕਾਲ ਸਾਰੇ ਹੀ ਦੇਸ਼ ਵਾਸੀਆਂ ਨੂੰ ਮੇਰੇ ਭਰਾਵਾਂ ਨੂੰ ਵੀਰ ਜੀ ਮੈਂ ਇੱਕ ਮਿਰਜ਼ਾ ਲਿਖਿਆ ਵਾ ਤੇ ਤੁਹਾਨੂੰ ਸੁਣਾਉਣ ਲੱਗਿਆ ਤੇ ਜੇ ਚੰਗਾ ਲੱਗੇ ਤਾਂ ਸ਼ੇਅਰ ਕਰਿਓ ਮੇਰੇ ਭਰਾ ਸੁਣੋ ਵੀਰ ਜੀ ਆਪਾਂ ਕਿਵੇਂ ਲਿਖਿਆ ਵਾ ਲੋਕੀ ਮੈਨੂੰ ਮਿਰਜ਼ਾ ਆਖਦੇ ਉਹ ਯਾਰ ਮੈਂ ਤਾਂ ਮਿਰਜ਼ੇ ਦਾ ਯਾਰ ਓਏ ਮਿਰਜ਼ੇ ਸਾਹਿਬਾ ਨੂੰ ਮੈਂ ਜਾਣਦਾ ਖਤ ਲਿਖਿਆ ਸਾਹਿਬਾ ਨੇ ਕਹਿੰਦੀ ਗੱਲ ਸੁਣਦੇ ਮਿਰਜ਼ਿਆ ਆ ਜਾ ਪਿੰਡ ਮੇਰੇ ਜੇ ਤੈਨੂੰ ਮੇਰੀ ਲੋੜ ਓ ਮਿਰਜ਼ਾ ਸਾਹਿਬਾਂ ਦੇ ਪਿੰਡ ਪੁੱਜਿਆ ਤੇ ਸਾਹਿਬਾਂ ਆਈ ਮਿਰਜ਼ੇ ਨਾਲ ਦੌੜ ਆ ਕੇ ਬੈਠ ਗਈ ਵਿੱਚ ਖੇਤਾਂ ਦੇ ਛਾਂ ਜੰਡ ਦੀ ਤੇ ਜੰਡ ਸੀ ਬਾਗਾਂ ਦੇ ਕੋਲ ਇੱਕ ਤੋਤਾ ਉੱਡਿਆ ਬਾਗ ਚੋਂ ਅੰਬੀ ਲੈ ਕੇ ਆ ਕੇ ਬੈਠਾ ਜੰਡ ਤੇ ਸਾਹਿਬਾਂ ਦੇ ਕੋਲ ਸਾਹਿਬਾਂ ਵੇਖ ਕੇ ਤੋਤੇ ਨੂੰ ਬੋਲਦੀ ਕਹਿੰਦੀ ਗੱਲ ਸੁਣਦੇ ਮਿਰਜ਼ਿਆ ਤੂੰ ਬਹੁਤ ਨਿਸ਼ਾਨੇ ਲਾਉਂਦਾ ਤੂੰ ਬਹੁਤ ਨਿਸ਼ਾਨੇ ਲਾਉਂਦਾ ਇੱਕ ਮਾਰ ਨਿਸ਼ਾਨਾ ਤੀਰ ਦਾ ਤੋਤਾ ਬੈਠਾ ਅੰਬੀ ਲੈ ਕੇ ਮੈਨੂੰ ਵੇਖ ਕੇ ਕਰੇ ਕਲੋਲ ਇੱਕ ਮਾਰ ਨਿਸ਼ਾਨਾ ਤੀਰ ਦਾ ਮੈਨੂੰ ਅੰਬੀ ਦੀ ਹੈ ਲੋੜ ਓ ਮਿਰਜ਼ੇ ਨੇ ਉੱਠ ਨਿਸ਼ਾਨਾ ਮਾਰਿਆ ਸੁਣੋ ਏ ਚਾਰੋ ਮੇਰਿਓ ਅੰਬੀ ਆ ਗਈ ਸਾਹਿਬਾਂ ਦੇ ਕੋਲ ਸਾਹਿਬਾਂ ਚੂਸੇ ਲਾਉਂਦੀ ਅੰਬੀ ਦੇ ਜਾਰੋ ਬੈਠੀ ਕਾਨੀਆਂ ਤੋੜ ਤੋਤਾ ਗਾਹਾਂ ਤੋਂ ਬੋਲਦਾ ਭਰਾ ਜੀ ਸੁਣਿਓ ਗਰਾ ਤੋਤਾ ਕਹਿੰਦਾ ਗੱਲ ਸੁਣਨੀ ਸਾਹਿਬਾਂ ਜੱਟੀਏ ਗੱਲ ਸੁਣਨੀ ਸਾਹਿਬਾਂ ਭੁੱਖੀਏ ਅੰਬੀ ਦੀ ਤਾਂ ਗੱਲ ਕੋਈ ਨੀ ਮੈਂ ਤਾਂ ਅੰਬੀ ਲੈ ਆਉਂ ਹੋਰ ਹੋਰ ਆਉਂਦੇ ਨੀ ਭਾਈ ਤੇਰੇ ਸੂਰਮੇ ਤੇਰੇ ਮਿਰਜ਼ੇ ਨੂੰ ਮਾਰ ਦੇਣਗੇ ਆਖੇ ਲੱਗ ਜਾ ਮਨ ਲੈ ਮੇਰੀਆਂ ਸਾਹਿਬਾਂ ਤੇਰੇ ਮਿਰਜ਼ੇ ਨੂੰ ਲੈ ਜਾ ਦੌੜ ਜੇ ਮਿਰਜ਼ਾ ਤੇਰਾ ਮਾਰਤਾ ਤੈਨੂੰ ਮਿਰਜ਼ਾ ਨੀ ਮਿਲਣਾ ਹੋਰ ਜਾਰੂ ਇੱਕ ਨੀ ਸੁਣੀ ਗੱਲ ਸਾਹਿਬਾਂ ਨੇ ਤੋਤੇ ਦੀ ਮਾਰੇ ਜਾਣੀ ਨੇ ਕੀਤੀ ਨੀ ਗੌਰ ਜੇ ਮਨ ਲੈਂਦੀ ਗੱਲ ਤੋਤੇ ਦੀ ਜਾਰੂ ਮਿਰਜ਼ਾ ਕਦੇ ਨਾ ਮਰਦਾ ਰਹਿੰਦਾ ਅੱਜ ਵੀ ਸਾਹਿਬਾਂ ਕੋਲ ਲੋਕੀ ਮੈਨੂੰ ਮਿਰਜ਼ਾ ਆਖਦੇ ਯਾਰੋ ਮੈਂ ਤਾਂ ਮਿਰਜ਼ਾ ਹੋਰ ਵਿੱਚ ਬਠਿੰਡੇ ਵੱਸਦਾ ਪੱਟੀ ਰੋਡ ਤੇ ਲੋਕੀ ਮੈਨੂੰ ਮਿਰਜ਼ਾ ਆਖਦੇ